ਮੇਰਾ ਨਾਮ ਚੰਦਨ ਕੁਮਾਰ। ਮੈਂ ਪਹਿਲਾਂ ਬਹੁਤ ਕਾਫੀ ਸਾਲਾਂ ਤੋਂ ਬਿਮਾਰ ਰਿਹਾ ਅਤੇ ਮੈਨੂੰ ਜ਼ੁਕਾਮ, ਨਜ਼ਲਾ ਅਤੇ ਖੰਘ ਸੀਗੀ। ਸਰੀਰ ਮੇਰਾ ਡਾਊਨ ਹੋ ਗਿਆ ਸੀ। ਸਾਹ ਵੀ ਚੜਦਾ ਸੀ ਤੁਹਾਨੂੰ? ਸਾਹ ਵੀ ਚੜ੍ਹਦਾ ਸੀ ਜੀ, ਬਹੁਤ ਬੋਲਣ ਵੇਲੇ ਸਾਹ ਬਹੁਤ ਚੜ੍ਹਦਾ ਸੀ। ਪਰ ਹੁਣ ਮੈਂ ਡਾਕਟਰ ਸਾਹਿਬ ਤੋਂ ਇਲਾਜ ਕਰਾਇਆ, ਕਾਫੀ ਸੁਧਾਰ ਹੋਇਆ। ਅਤੇ ਮੈਂ ਪਹਿਲਾਂ ਕ੍ਰਿਕਟ ਦਾ ਮੈਂ ਬਹੁਤ ਸ਼ੌਕੀਨ ਨਾਲ ਕ੍ਰਿਕਟ ਖੇਡਦਾ ਸੀ। ਪਹਿਲਾਂ ਹੁਣ ਜਦ ਮੈਂ ਬਿਮਾਰ ਸੀਗਾ ਮੇਰੇ ਤੋਂ ਬਾਲ ਵੀ ਨਹੀਂ ਛਿੱਟੀ ਜਾਂਦੀ ਸੀ ਅਤੇ ਹੁਣ ਮੈਨੂੰ ਇੰਨੀ ਵਧੀਆ ਮਤਲਬ ਮੇਰੇ ਲੰਗਸ ਫੇਫੜੇ ਵਧੀਆ ਹੋ ਗਏ। ਮੈਂ ਹੁਣ ਆਪਣੀ ਟੀਮ ਲਈ ਮੈਂ ਫਾਸਟ ਬੋਲਿੰਗ ਖੇਡਦਾ ਹਾਂ। ਫਾਸਟ ਬੋਲਿੰਗ ਤੇ ਫਿਰ ਬਹੁਤ ਭੱਜਣਾ ਪੈਂਦਾ ਹੈਗਾ। ਸਾਹ ਬਿਲਕੁਲ ਨਹੀਂ ਚੜ੍ਹਦਾ ਜੀ। ਹੁਣ ਇਲਾਜ ਥੋੜ੍ਹਾ ਬਹੁਤ ਫਰਕ ਪਿਆ ਜੀ ਮੈਨੂੰ। ਠੀਕ ਆ, ਹੁਣ ਭੱਜ ਲੈਂਦੇ ਹੋ ਆਰਾਮ ਨਾਲ? ਹਾਂਜੀ। ਠੀਕ, ਸ਼ੁਕਰੀਆ, ਮਿਹਰਬਾਨੀ।